ਕਿਹੜਾ ਬੰਦਾ? ਕੋਠੇ ਲਾਲ ਸਿੰਘ। ਕੋਠੇ ਲਾਲ ਸਿੰਘ ਵੀਰ ਜੀ ਸਾਡੇ ਕੋਲ ਇੱਕ ਬੈਕ ਪੇਨ ਨਾਲ ਆਇਆ ਔਰ ਇਹਨਾਂ ਦਾ ਐਕਸਰੇ ਦੀ ਵੀ ਫਾਈਂਡਿੰਗ L5 ਦੇ ਵਿੱਚ ਪ੍ਰੋਬਲਮ ਦਿਖ ਰਹੀ ਹੈ। L5 ਦੇ ਵਿੱਚ ਕਾਫੀ ਸਪੇਸ ਘਟੀ ਹੋਈ ਹੈ ਇਹਨਾਂ ਦੀ L4 L5 ਦੇ ਵਿੱਚ ਔਰ ਟ੍ਰੀਟਮੈਂਟ ਤੋਂ ਬਾਅਦ ਦੇਖਦੇ ਕਿੰਨਾ ਕੁ ਫਰਕ ਹੁੰਦਾ ਆਪਾਂ ਨੂੰ। ਔਰ ਪੇਨ ਕਦੋਂ ਦਾ ਆਉਂਦਾ ਵੀ 3-4 ਮਹੀਨੇ ਹੋ ਗਏ। 3-4 ਮਹੀਨੇ 3-4 ਮਹੀਨੇ ਪੱਟੇ ਪੁੱਟੇ ਲਵਾ ਲਏ ਬਹੁਤ। ਹਾਂ ਪੱਟੇ ਪੁੱਟੇ ਬਹੁਤ ਵਾਲੇ। ਉਹਦੇ ਨਾਲ ਫਰਕ ਨਹੀਂ ਪਿਆ? ਹਾਂ ਨਹੀਂ ਫਰਕ ਪਿਆ ਜੀ। ਖੜਾ ਹੋ ਅੱਗੇ ਨੂੰ ਚੁੱਕ ਚੁੱਕ ਅੱਗੇ ਚੁੱਕ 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 ਚੁੱਕ। ਆਪਾਂ ਦੇਖ ਰਹੇ ਹਾਂ ਪਾਸੇ ਵਾਈ ਦਾ ਆਪ ਜਾ ਰਿਹਾ ਇਹਨਾਂ ਦਾ तो पेन इस पासे खब्बे पासे? हाँ जी हाँ जी हाँ पासे आ पॉजिटिव आ रही है इन्हां दी। हाँ जी और उल्टे लेट ਆਪਾਂ ਪਹਿਲਾਂ ਖੜਕੇ ਟੈਸਟ ਕੀਤਾ ਵੀਰ ਜੀ ਦਾ ਤਾਂ ਖੱਬੇ ਪਾਸੇ ਵਾਲਾ ਪੋਜ਼ਿਟਿਵ ਆ ਰਿਹਾ ਸੀ। ਹੁਣ ਆਪਾਂ ਲੈਗ ਲੈਂਥ ਚੈੱਕ ਕਰ ਰਹੇ ਹਾਂ। ਲੈਗ ਲੈਂਥ ਦੇ ਵਿੱਚ ਜਿਹੜੀ ਖੱਬੀ ਲੱਤ ਇਹਨਾਂ ਦੀ ਉਹ ਲੌਂਗ ਆ ਰਹੀ ਹੈ। ਪੂਰੀ ਦੇਖਾਂਗੇ ਹਾਂ ਪੋਜੀਸ਼ਨ 2 ਚ ਵੀ ਇਹ ਲੌਂਗ ਹੈਗੀ ਹੈ। ਲੌਂਗ ਦਾ ਮਤਲਬ ਜਿਹੜਾ ਸੈਕਟਰ ਹੈ ਇਹ ਆਈ ਹੈ ਨਾ। ਆਪਾਂ ਐਡਜਸਟਮੈਂਟ ਕਰਦੇ ਹਾਂ। ਐਡਜਸਟਮੈਂਟ ਤੋਂ ਬਾਅਦ ਫਿਰ ਆਪਾਂ ਰੀਚੈਕ ਕਰਾਂਗੇ। ਐਂਡ ਪਾਸਾ ਕਰ ਢਿੱਲਾ ਪਤਾ ਸ਼ੇਟ ਬਸ ਉਦੋਂ ਕਿੰਨਾ ਯੈਸ ਬਾਅਦ ਆਪਾਂ ਕਰੈਕਸ਼ਨ ਤੋਂ ਬਾਅਦ ਆਪਾਂ ਫਿਰ ਆਪਾਂ ਅਸੈਸ ਕਰ ਰਹੇ ਹਾਂ। ਦੇਖੋ ਦੋਨੇ ਲੈਗ ਲੈਂਥ ਇੱਕੋ ਜਿਹੀਆਂ ਜੀ ਆਲਮੋਸਟ ਇਕੁਅਲ ਨੇ ਦੋਨੇ ਲੈਗ। ਵੀ ਚੈੱਕ ਖੜੇ ਹੋ ਜਾਣਾ ਅੱਗੇ ਸੀ ਦੋਨੇ ਪਾਸੇ ਇੱਕੋ ਜਿਹਾ ਕਿਸੇ ਪਾਸੇ ਵੀ ਕੋਈ ਡਿਫਰੈਂਸ ਨਹੀਂ। ਪਹਿਲਾਂ ਆਪਾਂ ਅਸੈਸ ਕਰ ਰਹੇ ਸੀ ਤਾਂ ਲੈਫਟ ਸਾਈਡ ਜਿਹੜੀ ਆਪ ਜਾ ਰਹੀ ਸੀ ਆਪ ਵਾਲੀ ਮੇਰੀ ਪੇਨ ਦੇਖੋ ਕਿੰਨਾ ਹੁਣ ਚੈੱਕ ਕਰੋ ਓਕੇ ਦੇ ਪਤਾ ਨਹੀਂ ਹੋਇਆ ਕਿੰਨਾ ਘਟ ਗਿਆ? ਆਲਮੋਸਟ 80% ਘਟ ਗਿਆ। ਬੈਠੋ ਹੁਣ ਤਾਂ ਨਹੀਂ ਹੁੰਦਾ ਹਟ ਗਿਆ ਕੀ ਗੱਲ ਆ?